जंग लगी ठीक है। पानी दो दवा पीछे मैं पता करा मैं मान दी मैं जायद के जगह पीछे निकले ने अच्छा अच्छा ठीक हो गया ठीक चलो ठीक हो गया बेचारा जब पीछे का आ जाती है विरोध में भारत में आए तो साफ साफ लगे बना ला तो आप ठीक है हाँ ठीक हो खुल जाएगा
ਫਿਰ ਉਸ ਪੇਚਕਸ ਵਾਲਾ ਮੂੰਹ ਵੀ ਹੈ, ਚਾਬੀ ਵਾਲਾ ਮੂੰਹ ਵੀ ਹੈ ਨਾਲ। ਇਹ ਗਿਆ ਜੀ ਫੁੱਲ ਥੋੜਾ ਜਿਹਾ ਫੇਰ ਲੋ ਤੇ ਟੱਪ ਛੇਕੋ ਸੋਲਾ ਨਹੀਂ ਜੀ ਜਦੋਂ ਮੈਂ ਇੱਥੇ ਵੀ ਆ ਜਿੱਥੇ ਉਹਨੂੰ ਫੜਨਾ ਪੈਣਾ ਪੁਲੀ ਨੂੰ। ਛੋਟਾ ਨਹੀਂ ਪਿਆ ਭਰਾ ਜੀ ਹਾਂਜੀ ਕੱਢੋ ਇਸ ਬਾਹਰ। ਪੂਰੀ ਨਹੀਂ ਨਾਲ ਤੇ ਆ ਗਈ। ਨਹੀਂ ਜੀ ਕੰਗ ਲੱਗੀ ਠੀਕ ਹੈ।
ਇਹ ਕਿਹੜੀ ਮਸ਼ੀਨ ਹੈ ਭਾਈ ਜਨ? ਭਾਜੀ ਕੱਪੜੇ ਧੋਣੇ ਵਾਲੀ ਮਸ਼ੀਨ ਹੈ। ਅੱਛਾ ਕੱਪੜੇ ਧੋਣੇ ਵਾਲੀ। ਕੀ ਹੋਇਆ ਸੀ? ਮੋਟਰ ਸੜ ਗਈ। ਮੋਟਰ ਸੜ ਗਈ? ਮੋਟਰ ਖੜ ਗਈ ਹੈ ਸੀਲ ਖਰਾਬ ਹੈ ਮੋਟਰ ਕੀਤੀ ਹੁਣ ਚੇਂਜ ਹੈ, ਸੀਲ ਖਰਾਬ ਸੀ ਉਹ ਚੇਂਜ ਕੀਤੀ ਹੈ। ਲੱਗੇ ਹਾਂ ਇਹ ਲੋਕਲ ਕੰਮ ਕਰਨੇ ਆ ਜਾਂ ਕੰਪਨੀਆਂ ਦੇ ਖਾਲੀ? ਜੀ ਸਾਰੇ ਕਰਨੇ ਭਾਜੀ ਜਿਹੜਾ ਆਪਾਂ ਕਰ ਦਿਆਂਗੇ। ਫਿਰ ਜੇ ਮਿੰਟ ਹੋ ਗਈ ਤੇ ਬਾਅਦ ਥੱਲੇ ਆਉਣਾ ਹੈ ਕਰਨੀ ਚਾਹੀਦੀ ਹੋਦੀ ਤੇ ਫਿਰ ਸੀ। चलो 8 दिनों के कपड़ा दियो लैट छो
ਤੂੰ ਚੱਕ ਲੈਣਾ ਨਾ ਫੇਰੋ ਜੀ ਥੱਲੇ ਆਣ ਦਿਓ ਸੱਜੀ ਸਾਈਡ ਤੇ ਫੇਰੋ ਔਰ ਬਸ ਬਸ ਵਾਪਸ ਬਸ ਠੀਕ ਹੈ ਇੱਥੇ ਆਣ ਦਿਓ ਉਸੇ ਆਣ ਦਿਓ ਸਿੱਧੀ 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 ਐ ਲੈ ਗਈ ਉਹ ਤੇ ਪਰ ਨਾਲ ਸੱਜਿਆ ਥੋੜੀ ਪਈ ਹੈ ਥੋੜੀ ਦੇ ਜਿਹੜੀ ਜਾਣੀ ਹਾਂ ਠੀਕ ਹੈ ਬਸ ਜੀ ਬਸ ਫਿਰਨ ਦਿਓ ਉਸ ਹੈ ਫਿਰਨ ਦਿਓ ਉਸ ਮੈਂ ਬਿਲਕੁਲ ਨਹੀਂ ਉੱਥੇ ਆਇਆ ਦਬਾਣਾ ਜੇ ਦਬਾ ਲਵੋ क्या बात है दबान लगा भी पैंदी है चेक कर लो ਲੀਟਰ ਲਿਆਂਦਾ ਹੈ ਪੌਣਾ ਲੀਟਰ ਕਿੰਨੇ ਦਾ ਮੈਂ ਪਹਿਲੇ ਜਾ ਕੇ ਰੱਖਿਆ ਜਦੋਂ ਕਿ ਅਸੀਂ ਉਹ ਕੋਣ ਆਇਆ ਤੇ ਜੋ ਕੰਮ ਤੋਂ ਮੈਂ ਲੈ ਦਿੱਤਾ ਉਹ ਪਾਰਟ ਦਾ ਵੀ
ਕਰ ਦੋ ਜੀ।